ਸਟੇਸ਼ਨ ਹਾਊਸ ਆਫੀਸਰ ਪਹੁੰਚ ਕੋਲਾਲ ਸਾਡੇ ਡਿਸਟ੍ਰਿਕਟ ਪਹੁੰਚ ਵਿੱਚ ਬਹੁਤ ਅੱਛੇ ਕੰਮ ਕੀਤੇ ਹਨ, ਲੇਕਿਨ ਇੱਕ ਟਰਾਂਸਫਰ ਦੀ ਜਿਹੜੀ ਹੈ ਪਾਲਿਸੀ ਹੈ ਉਸ ਮੁਤਾਬਕ ਇਹ ਇੱਥੋਂ ਟਰਾਂਸਫਰ ਹੋ ਕੇ ਡਿਸਟ੍ਰਿਕਟ ਰਜੌਰੀ ਵਿੱਚ ਜਾ ਰਹੇ ਹਨ। ਅਸੀਂ ਅਰਦਾਸ ਕਰਦੇ ਹਾਂ ਵਾਹਿਗੁਰੂ ਇਹਨਾਂ ਨੂੰ ਜਿੱਥੇ ਵੀ ਜਾਂਦੇ ਨੇ ਸਮਾਜ ਦੀ ਸੇਵਾ ਹੈ, ਇਸ ਮੁਲਕ ਦੀ ਸਾਡੇ ਡਿਸਟ੍ਰਿਕਟ ਦੀ ਜਿਨ੍ਹਾਂ ਨੇ ਸੇਵਾ ਕੀਤੀ ਹੈ ਸਟੇਟ ਜੰਮੂ ਐਂਡ ਕਸ਼ਮੀਰ ਦੀ, ਉਸ ਵਿੱਚ ਇਹ ਸੇਵਾ ਕਰ ਰਹੇ ਨੇ। ਅਸੀਂ ਅਰਦਾਸ ਕਰਾਂਗੇ ਵਾਹਿਗੁਰੂ ਇਹਨਾਂ ਨੂੰ ਆਉਣ ਵਾਲੇ ਸਮੇਂ ਵਿੱਚ ਤਰੱਕੀ ਬਖਸ਼ੇ ਅਤੇ ਚੜ੍ਹਦੀ ਕਲਾ ਨਾਲ ਸਮਾਜ ਦੀ ਇਸ ਦੇਸ਼ ਦੀ ਸੇਵਾ ਕਰਦੇ ਰਹਿਣ। ਸਾਡੇ ਕੋਲ ਪੂਜਨ ਇਹਨਾਂ ਦਾ ਅਸੀਂ ਵੈਲਕਮ ਕਰਦੇ ਹਾਂ ਅਤੇ ਆਸ ਰੱਖਦੇ ਹਾਂ ਜਦੋਂ ਕਿਧਰੇ ਵੀ ਸਾਡੇ ਕੋਈ ਕੰਮ ਅਗਰ ਇਹਨਾਂ ਤੱਕ ਪੁੱਜ ਜਾਣਗੇ ਸਾਡਾ ਕੰਮ, ਤਾਂ ਮੈਂ ਬੇਨਤੀ ਕਰਾਂਗਾ ਕਾਰਜ ਪ੍ਰਧਾਨ ਸਾਹਿਬ ਨੂੰ। ਸਰਵਿਸ ਕੀਤੀ ਹੈ ਅਤੇ 9 ਮਹੀਨੇ 'ਚ ਮਤਲਬ ਪੁੰਛ ਤਾਂ ਐਕਸਟ੍ਰੀਮ ਐਂਡ ਹਾ, ਮੇਰਾ ਪਹਿਲੇ ਵੀ ਤੈਅ ਹੈ ਕਿ ਮੈਂ ਸ਼ਾਇਦ ਪੁੰਛ ਜ਼ਰੂਰੀ ਆਉਣਾ ਅਤੇ ਕੁਦਰਤੀ ਤੌਰ ਦੇ ਉੱਪਰ ਪੁੰਛ ਦੇ ਵਿੱਚ ਵੀ ਆਉਣੀ ਹੈ ਅਤੇ ਸੇਵਾ ਕਰਨ ਦਾ ਮੌਕਾ ਮਿਲਿਆ ਦੋ ਸਾਰੇ ਲੋਕਾਂ ਦਾ। ਕੋਸ਼ਿਸ਼ ਕੀਤੀ ਆਪਣੀ ਤਰਫੋਂ ਕਿ ਜਿੰਨਾ ਮੈਂ ਇੰਪਾਰਸ਼ਲ ਹੋਈਏ ਅਤੇ ਜਿੰਨਾ ਮੈਂ ਸਾਰੇ ਕੀ ਇੱਕ ਨਜ਼ਰ ਕਰਨੇ ਕੀ ਦੇਖੀਏ ਅਤੇ ਉਹਦੀ ਮਦਦ ਕਰੀ ਸਕਾਂ। ਕਿਸੇ ਕੀ ਇਹ ਨਹੀਂ ਕਿ ਕੋਈ ਅਮੀਰ ਹੈ ਕੋਈ ਗਰੀਬ ਹੈ ਜਾਂ ਫਿਰ ਕੋਈ ਜਿਹੜਾ ਹੈ ਉਹ ਕਿਸ ਜਾਤੀ ਕੰਨੇ ਜਾਂ ਕਿਸ ਪੰਥ ਦੇ ਕੰਨੇ ਬਿਲੋਂਗ ਕਰਦਾ। ਮੈਂ ਇਹੋ ਕੋਸ਼ਿਸ਼ ਕੀਤੀ ਕਿ ਇਨਸਾਨੀਅਤ ਦੇ ਤੌਰ ਦੇ ਉੱਪਰ ਜੋ ਮੈਂ ਜ਼ਿਆਦਾ ਕੋਲੋਂ ਜ਼ਿਆਦਾ ਬਿਹਤਰੀ ਲਿਆਉਣੀ ਸਕਣਾ ਉਹ ਕਰਨਾ, ਔਰ ਸਿਰਫ ਇੱਕੋ ਮੇਰਾ ਜਿਹੜਾ ਹਾਲ ਦੇਖਣੇ ਦਾ ਨਜ਼ਰੀਆ ਜਿਹੜਾ ਕਿ ਕਾਨੂੰਨੀ ਤੌਰ ਦੇ ਉੱਪਰ ਕੌਣ ਸਹੀ ਹੈ ਕੌਣ ਗਲਤ ਹੈ। ਅਗਰ ਕਾਨੂੰਨੀ ਤੌਰ ਦੇ ਉੱਪਰ ਜਿਹੜਾ ਸਹੀ ਹੈ ਮੈਂ ਕੋਸ਼ਿਸ਼ ਕੀਤੀ ਆਪਣੀ ਤਰਫੋਂ ਕਿ ਮੈਂ 100% ਉਹਦੀ ਮਦਦ ਕਰਾਂ, ਚਾਹੇ ਉਹ ਗਰੀਬ ਹੈ ਚਾਹੇ ਉਹ ਅਮੀਰ ਹੈ। ਅਤੇ ਐਸੇ ਮੈਂ ਬਹੁਤ ਜ਼ਿਆਦਾ ਇੱਥੇ ਐਗਜ਼ਾਮਪਲ ਵੀ ਛੱਡ ਕੇ ਤੈਨੂੰ ਕੁਛ ਵੈਸੇ ਕੇਸਿਸ ਹੈ ਜਿਹੜੇ ਪਹਿਲੇ ਨਹੀਂ ਕਦੇ ਅਲ ਹੁੰਦੇ ਅਤੇ ਲੋਕਾਂ ਕੀ ਨਾਜਾਇਜ਼ ਤਰੀਕੇ ਨਾਲ ਹਰਾਸ ਕੀਤਾ ਜਾਂਦਾ, ਪਰੇਸ਼ਾਨ ਕੀਤਾ ਜਾਂਦਾ, ਬਲੈਕਮੇਲਿੰਗ ਦਾ ਇੱਕ ਬੜਾ ਵੱਡਾ ਇੱਥੇ ਇੱਕ ਸਿਸਟਮ ਚੱਲਦਾ ਪੁੰਛ ਦੇ ਵਿੱਚ ਕਿ ਗਲਤ ਝੂਠੇ ਪਰਚੇ ਲਾਉਣੇ ਅਤੇ ਲੋਕਾਂ ਕੀ ਪਰੇਸ਼ਾਨ ਕਰਨਾ ਉਹਦੇ ਕੰਨੇ, ਉਹਦੇ ਬਾਅਦ ਵਿੱਚ ਕੋਸ਼ਿਸ਼ ਕਰਨੀ ਉਹਦੇ ਕੋਲ ਪੈਸੇ ਪੂਸੇ ਖਾਦੇ ਦੇ, ਉਹਦੇ ਬਾਅਦ ਵਿੱਚ ਕਿਸੇ ਤਰੀਕੇ ਕੇਸ ਮੰਗਾਈ ਉਹਨੇ। ਉਸਦੀ ਜਿੰਨਾ ਜ਼ਿਆਦਾ ਮੈਂ ਕੋਸ਼ਿਸ਼ ਮਤਲਬ ਕਰੀ ਸਕਦਾ ਮੈਂ ਮਤਲਬ ਆਪਣੀ ਤਰਫੋਂ ਕੋਸ਼ਿਸ਼ ਕੀਤੀ ਕਿ ਮੇਰੇ ਅੰਡਰ ਐਸੀ ਨਈ ਚੀਜ਼ ਹੋਵੇ ਅਤੇ ਅੱਗੇ ਵੀ ਮੈਂ ਜਿੱਥੇ ਜਾਗਾ ਮੇਰੀ ਇਹੋ ਕੋਸ਼ਿਸ਼ ਰਹੂ ਕਿ ਲੋਕਾਂ ਦੇ ਵਿੱਚ ਉਹਦੀ ਮਦਦ ਕਰਾਂ, ਉਹਦਾ ਆਪਣਾ ਬਣੀਏ ਭਰਾ ਬਣੀਏ। ਅਗਰ ਸਿੱਖਾਂ ਦੇ ਵਿੱਚ ਬੈਠਣ ਦਾ ਤਾਂ ਸਿੱਖ ਬਣੀਏ, ਹਿੰਦੂ 'ਚ ਬੈਠਾ ਹਿੰਦੂ ਬਣੀਏ ਅਤੇ ਮੁਸਲਮਾਨੇ 'ਚ ਮੁਸਲਮਾਨ ਬਣੀਏ, ਤਾਂ ਕਿ ਮੈਂ ਉਹਨੀ ਇਹ ਲੱਗੇ ਕਿ ਸਾਡਾ ਆਪਣਾ ਹੀ ਭਰਾ ਹੈ ਕੋਈ ਜਿਹੜਾ ਸਾਡੇ ਲਈ ਕੰਮ ਕਰਦਾ। ਮੈਂ ਕਦੇ ਇਹ ਨਹੀਂ ਦੇਖਿਆ ਕਿ ਮੈਂ ਇੱਕ ਅਫਸਰ ਬਣੀਏ ਤੁਹਾਡੇ ਕੰਨੇ ਕੰਮ ਕਰਾਂ, ਹਮੇਸ਼ਾ ਇਹ ਸੋਚੀਏ ਕੰਮ ਕੀਤਾ ਕਿ ਜਿਹੜਾ ਵੀ ਮੇਰੇ ਕੋਲ ਆਪਣੀ ਤਕਲੀਫ ਲਈ ਆਉਂਦਾ ਤਾਂ ਮੈਂ ਉਸ ਚੀਜ਼ ਨੂੰ ਮਹਿਸੂਸ ਕਰਾਂ ਕਿ ਮੈਂ ਉਹਦਾ ਆਪਣਾ ਹੀ ਹਾਂ ਅਤੇ ਅੱਗੇ ਵੀ ਮੈਂ ਇਹੋ ਚੀਜ਼ ਕੋਸ਼ਿਸ਼ ਕਰਦਾ ਕਰਦਾ ਰਹਾਂ। ਅਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਹਾਨੂੰ ਵੀ ਸੱਦਿਆ ਅਤੇ ਸਮਾਨ ਦਿੱਤਾ ਇੱਥੇ। ਵੈਸੇ ਐਸੀ ਕੋਈ ਗੱਲ ਨਹੀਂ ਹੈ, ਮਤਲਬ ਕਿਤੇ ਵੀ ਹੈ ਜਾਂ ਅੱਜ ਵੀ ਯਾਦ ਹੈ ਕਿ ਇਹ ਜਿਹੜਾ ਪਿਛਲਾ ਐਪੀਸੋਡ ਹੋਇਆ ਪਤਾ ਨਹੀਂ ਛੋੜਿਆ।